महमूद जे वीरे ने घेंट जिहा म्यूजिक बनाता ते आपां वी रल फरीद बाई ना एक ठोकवां गाना गाता। हुण लोड़ आ वीरे थोड़े प्यार दी, हुण लोड़ आ वीरे थोड़े प्यार दी, ए लैना दिलों लिखियां, कोई गल नहीं मजाक दी, कोई गल नहीं मजाक दी। थैंक यू। हां जी सज्जनों, की हाल चाल है, किदां ते मैं थोड़ा अपना टीयर कोहली, अगे पंजाब नगर चैनल नाम हुंदा सी अपने चैनल दा, हुण टीयर कोहली आपां कर लिया। बिकॉज आपां एक दो चैनल होर भी रन कर रहे हैं, जिदा डेली पंजाबी पॉइंट आ, एक मिनट पंजाब दा ते भी आपां टीम दा हिस्सा वा, उत्थे वर्क हुंदा वा डेली पंजाबी पॉइंट ते भी। तो फिर पंजाब नगर जिहड़ा चैनल सीगा इहनूं रन करना थोड़ा मुश्किल हो रहा सीगा। उम्मीद करांगे कि इत्थे वर्क करदे रहिए, कुछ ना कुछ तुहानूं इंट्रस्टिंग देखण नूं मिलदा रहे, जिदा कह लो कि वलॉग हो गए, अपने रोज़मर्रा के जिहड़े काम दे मुतल्लक होए, बिहाइंड द सीन जिहड़ी आपां अगां कोई शूटिंग वगैरह करिया करांगे। इंशाल्लाह बहुत ज़्यादा प्लैन ने जिहड़े जल्दी आ रहे ने साडे पंजाब वास्ते, पंजाबीयत वास्ते ते पंजाबी बोली वास्ते। बहुत कुछ करन दा मन है, दिल है, सारे वीरां दी सपोर्ट दे नाल इंशाल्लाह करदे रहांगे। ते अज जिहड़ा आपणा रिएक्शन है बड़ा इंट्रस्टिंग, अज दा रिएक्शन है जी, इक्को पंजाब गाणा ते गाया कि नहीं, गाया साडा वीर फरीद खान, ते उहनां नाल कोलैब सी मेरी थोड़ी जी, अपने ही गाने ते आप रिएक्शन जिहड़ा करन नूं बणदा नहीं। बहरहाल दो क लाइना ही आपां सुणांगे, क्योंकि ओरिजिनल वीडियो का लिंक मैं डिस्क्रिप्शन दे देवांगा, उत्थों जाके सुनो, घेंट लगू सानू भी, क्योंकि जिदा गाना रन करूगा, जिदा गाना उपर जाऊगा, अपने अपना मकसद सिर्फ इन्ना कि आप जिन्हें भी पंजाबी वीरां वास्ते गाया, जिन्हां वास्ते गाया उन्होंने तक पहुँच सके, चढ़ते पंजाब च या जिते जिते भी पंजाबी बैठे ने उन्होंने तक ये गाना शेयर करते जाओ, अगे अगे पहुँचाते जाओ उन्होंने तक। यही साड़ी बेनती, साड़ी रिक्वेस्ट है। बाकी बहुत सारी कंट्रोवर्सी हो सकती है गाने लैके, या इदा एक ही विच कह दिता, ये वो कह दिता, ये सर साढ़े पंजाब की फीलिंग आ, साढ़े पंजाबी पंजाबियों की फीलिंग आ, एज ए फार्मर साड़ी फीलिंग आ, होर ये कोई भी प्रोपोगंडा नहीं, कोई भी चीज़ नहीं, यूँ एज ए पॉजिटिव लैके सुनया जाए, पॉजिटिव लैके शेयर किया जाए। गोदी मीडिया तो सू पहले ही बेनती है इस गाने तो दूर ही रहने, चंगी गल आ। तो साडा पंजाब जिहड़ा न चढ़दा न लहिंदा, इक्को पंजाब आ साडा। डायलाग जिहड़े आ जे पसंद आए हो तो लाइक कर दिओ, वीडियो में शेयर कर दिओ ज़्यादा तो ज़्यादा। ज़्यादा बेनती यही है कि जिहड़ा सौग अपना आया उन्होंने ज़्यादा तो ज़्यादा शेयर करो, ताकि जिहड़ी आपां कोशिश की है, काविश की है, वो अपने जिन्ने भी वीर भरा ने उन्होंने तक पहुँच सके, उन्होंने डेडिकेट जिन्होंने किया उन्होंने तक का जा सके चीज़। तो बाकी गाना दो लाइना सुन दे जी, अपने दो बोल ਜਿਹੜਾ ਕਿਸਾਨ ਆਪਣੀ ਫਸਲ ਖਾਤਰ ਪਿੰਡ ਤੇ ਹੰਡਾਉਂਦਾ, ਉਹ ਮਾਗਦਾ ਪਾਲਾ ਤੇ ਹਾੜ ਜੇੜਦੀ ਧੁੱਪ, ਦਿੱਲੀਏ ਦਸ ਹੱਕ ਲੈ ਬਿਨਾ ਉਹ ਕਿਵੇਂ ਮੁੜ ਜਾਊ, ਘਰ ਨੂੰ ਵੱਟ ਕੇ ਚੁੱਪ, ਘਰ ਨੂੰ ਵੱਟ ਕੇ ਚੁੱਪ, ਦਿੱਲੀਏ ਸੁਣ, ਦਿੱਲੀਏ ਦਿਮਾਗੋ ਹਿੱਲੀਏ ਸੁਣ, ਦਿੱਲੀਏ ਦਿੱਲੀਏ ਦਿਮਾਗੋ ਹਿੱਲੀਏ ਨੀ, ਸ਼ੇਰਾਂ ਦੀ ਦਹਾੜ ਸੁਣ ਲੈ ਨੀ ਕੰਨ ਖੋਲ ਕੇ, ਤੈਨੂੰ ਆਏ ਨੇ ਵਿਆਉਣ ਸਿੰਘ ਸੂਰਮੇ, ਆਏ ਨੇ ਵਿਆਉਣ ਸਿੰਘ ਸੂਰਮੇ, ਤੈਨੂੰ ਆਏ ਨੇ ਵਿਆਉਣ ਸਿੰਘ ਸੂਰਮੇ, ਤੂੰ ਫਿਰ ਤੋਂ ਜਵਾਨ ਹੋ ਗਈ ਦਿੱਲੀਏ, ਉਹ ਜ਼ਖਮ ਬਰੂਦ ਬਣ ਜਾਂਦੇ ਆ ਨਾ ਛਿੱਲੀਏ, ਜ਼ਖਮ ਬਰੂਦ ਬਣ ਜਾਂਦੇ ਆ ਨਾ ਛਿੱਲੀਏ, ਬਾਈ ਜੀ ਇਹ ਸੀਗੀਆਂ ਆਪਾਂ ਦੋ ਕੁ ਲਾਈਨਾਂ ਜਿਹੜੀਆਂ ਸੁਣੀਆਂ। ਬਾਕੀ ਫੁੱਲ ਗਾਣਾ ਅਗਰ ਸੁਣਨਾ ਚਾਹੁੰਦੇ ਹੋ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ, ਜਾ ਕੇ ਸੁਣੋ, ਸ਼ੇਅਰ ਕਰੋ, ਕੱਢ ਦਿਓ ਵੱਟ ਇੱਕ ਵਾਰੀ, ਕਿਉਂਕਿ ਇਹ ਜਿਹੜੀਆਂ ਫੀਲਿੰਗ ਨੇ, ਇਹ ਲਾਈਨਾਂ ਲਿਖੀਆਂ ਗਈਆਂ ਨੇ ਐਮ ਕੇ ਜਾਮਟ ਬਾਈ ਉਹਨਾਂ ਨੇ, ਬੜੀਆਂ ਵਧੀਆ ਲਿਰਿਕਸ ਲਿਖੇ ਨੇ ਸੌਂਗ ਦੇ। ਬਾਕੀ ਜੋ ਮੈਂ ਥੋੜ੍ਹਾ ਬਹੁਤਾ ਕੰਟਰੀਬਿਊਟ ਕੀਤਾ ਸ਼ੁਰੂ ਹੀ ਐਂਡ ਦੇ, ਉਹ ਬਸ ਜਾਂਦੇ ਜਾਂਦੇ ਲਿਖ ਲਈਆਂ, ਜਾਂ ਫੀਲਿੰਗ ਕਿਉਂਕਿ ਦਿਲ ਤੋਂ ਆ, ਜਦੋਂ ਉਹਨਾਂ ਦੀ ਧਰਨਾ ਜਾਰੀ ਆ ਉਦੋਂ ਦੀਆਂ ਫੀਲਿੰਗਸ ਦਿਲ ਦੇ ਵਿੱਚ ਆ, ਦੱਬੀਆਂ ਹੋਈਆਂ ਸੀ, ਬਸ ਉਹ ਬਾਹਰ ਆਈਆਂ ਅਤੇ ਉਹ ਲਿਖਤੀਆਂ, ਅਤੇ ਉੱਥੇ ਆਪਾਂ ਥੋੜ੍ਹਾ ਜਿਹਾ ਪੜ੍ਹ ਪੁੜ ਦਿੱਤੀਆਂ। ਅਤੇ ਜੇਕਰ ਵਧੀਆ ਲੱਗਦੀ ਹੈ ਇਹੋ ਜਿਹੀ ਚੀਜ਼ ਅਤੇ ਆਪਣੇ ਪੰਜਾਬ, ਪੰਜਾਬੀਅਤ ਅਤੇ ਪੰਜਾਬੀ ਮੁੱਦਿਆਂ ਨੂੰ ਸ਼ੇਅਰ ਕਰਨ ਵਾਸਤੇ, ਤੁਸੀਂ ਇਹਨੂੰ ਸੌਂਗ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਆਪਣੇ ਵੀਰਾਂ ਨਾਲ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਵੋ, ਜਿਹੜੇ ਸਾਡੇ ਚੜ੍ਹਦੇ ਪੰਜਾਬ 'ਚ ਇਸ ਟਾਈਮ ਫਾਰਮਰ ਭਾਈ ਬੈਠੇ ਨੇ ਦਿੱਲੀ ਦੇ ਵਿੱਚ, ਇੰਨੀ ਠੰਡ ਹੋਣ ਦੇ ਕਾਰਨ ਅਸੀਂ ਆਪਣੇ ਰਿਸ਼ਤਿਆਂ 'ਚੋਂ, ਹੀਟਰਾਂ 'ਚੋਂ ਨਿਕਲ ਰਹੇ ਅਤੇ ਉਹ ਸੜਕਾਂ ਦੇ ਵਿੱਚ ਬਾਰਿਸ਼ਾਂ ਦੇ ਵਿੱਚ ਭਿੱਜ ਰਹੇ ਨੇ। ਇਹੀ ਬਸ ਫੀਲਿੰਗ ਸੀਗੀ ਕਿ ਜਿਹੜੇ ਮੈਂ ਸ਼ੁਰੂ ਦੇ ਵਿੱਚ ਲਫ਼ਜ਼ ਲਿਖੇ ਨੇ ਕਿ ਕਿਸਾਨ ਆਪਣੀ ਫਸਲ ਖਾਤਰ ਆਪਣੇ ਪਿੰਡੇ 'ਤੇ ਹੰਢਾਉਂਦਾ, ਉਹ ਮਾਗਦਾ ਪਾਲਾ ਅਤੇ ਹਾੜ ਜੇਠ ਦੀ ਧੁੱਪ, ਯਾਨੀ ਕਿ ਆਪਣੀ ਫਸਲ ਖਾਤਰ ਜੇ ਉਹ ਇੰਨੀ ਮੁਸੀਬਤਾਂ ਝੱਲ ਸਕਦਾ, ਰਾਤ ਨੂੰ ਉੱਠ ਕੇ ਆਪਣੀਆਂ ਪਾਣੀ ਦੀਆਂ ਵਾਰੀਆਂ ਲਾਉਣੀਆਂ,
ਇੰਨੀ ਧੁੰਦ ਕੋਰੇ ਦੇ ਵਿੱਚ ਜਦੋਂ ਹਰ ਬੰਦਾ ਆਪਣੇ ਸਕੂਨ ਰਜ਼ਾਈ ਦੇ ਵਿੱਚ ਬਹਿ ਕੇ ਬੈਠਾ ਰਹਿੰਦਾ ਅਤੇ ਉਦੋਂ ਵੀ ਕਿਸਾਨ ਨਿਕਲਦਾ ਬਾਹਰ, ਉਹਨੂੰ ਕੰਮ ਕਾਜ ਕਰਨਾ ਹੀ ਪੈਂਦਾ। ਅਤੇ ਇਹ ਬਹੁਤ ਜ਼ਰੂਰੀ ਆ ਕਿ ਸਾਨੂੰ ਅਸੀਂ ਸਪੋਰਟ ਕਰੀਏ ਆਪਣੇ ਕਿਸਾਨ ਵੀਰਾਂ ਨੂੰ, ਕਿਉਂਕਿ ਅਸੀਂ ਖੁਦ ਇੱਕ ਕਿਸਾਨ ਹਾਂ, ਅਸੀਂ ਆਪ ਫਾਰਮਰ ਹਾਂ। ਸਾਨੂੰ ਇਸ ਫੀਲਿੰਗਾਂ ਦੇ ਵਿੱਚੋਂ ਕਿੱਦਾਂ ਮਹਿਸੂਸ ਹੁੰਦਾ ਸਾਨੂੰ ਪਤਾ, ਸਾਡੇ 'ਤੇ ਹੰਢਦੀਆਂ ਵਾਂ, ਅਸੀਂ ਆਪਣੇ ਪਿੰਡਿਆਂ 'ਤੇ ਹੰਢਾਉਂਦੇ ਹਾਂ, ਤਾਂ ਸਾਡੇ ਫੀਲਿੰਗਸ ਨੇ, ਤਾਂ ਸਾਡੇ ਇਹ ਬੋਲ ਨੇ। ਅਸੀਂ ਕੋਈ ਇਹ ਸਿਰਫ ਸੋਚ ਕੇ ਨਹੀਂ ਲਿਖਦੇ ਯਾਰ ਉਹ ਫਲਾਨਾ ਇੱਦਾਂ ਕਰਦਾ ਹੋਊ ਅਤੇ ਫਿਰ ਨਹੀਂ, ਇਹ ਸਾਡੇ ਉੱਤੇ ਹੰਢਦੀਆਂ ਵਾਂ। ਸਾਨੂੰ ਤਾਂ ਪਤਾ ਕਿੰਨਾ ਔਖਾ ਸਰਵਾਈਵ ਕਰਦਾ, ਇਕੱਲੇ ਚੜ੍ਹਦੇ ਪੰਜਾਬ 'ਚ ਇਹ ਮਸਲੇ ਨਹੀਂ ਹੈਗੇ, ਲਹਿੰਦੇ ਪੰਜਾਬ 'ਚ ਵੀ ਬਹੁਤ ਸਾਰੇ ਕਿਸਾਨਾਂ ਨੂੰ ਮਸਾਇਲ ਆ, ਬਹੁਤ ਸਾਰੇ ਇੱਧਰ ਵੀ ਹਕੂਮਤ ਜਿਹੜੇ ਗੰਦੇ ਪ੍ਰੋਪੋਗੰਡਿਆਂ ਦੇ ਜ਼ਰੀਏ ਕਿਸਾਨ ਨੂੰ ਤੰਗ ਕਰਦੀ ਰਹਿੰਦੀ ਆ। ਹਕੂਮਤ ਨਾ ਕਹਿ ਲਓ, ਵਿੱਚ ਜਿਹੜੇ ਕੁਛ ਕੁ ਚਵਲਾਂ ਹੁੰਦੀਆਂ ਵਾ ਉਹ। ਬਾਕੀ ਸਾਡੀ ਇਹੀ ਬੇਨਤੀ ਆ ਸਾਰਿਆਂ ਦੇ ਅੱਗੇ ਕਿ ਕਿਸਾਨ ਨੂੰ ਇੰਨਾ ਤੰਗ ਨਾ ਕੀਤਾ ਜਾਵੇ ਕਿ ਉਹ ਅੰਨ ਉਗਾਉਣ ਤੋਂ ਹਟ ਜਾਵੇ, ਅਤੇ ਫਿਰ ਤੁਸੀਂ ਆਪਣੇ ਗਮਲਿਆਂ 'ਚ ਲਾ ਕੇ ਨਾ ਜਿਹੜੀ ਮੱਕੀ ਆ ਕਣਕ ਉਗਾ ਕੇ ਫਿਰ ਆਪ ਖਾ ਲਿਆ ਕਰਿਓ। ਅਤੇ ਸਾਡੀ ਬੇਨਤੀ ਇਹੀ ਹੈ ਕਿ ਕਿਸਾਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਵੋ, ਤਾਂ ਕਿ ਉਹ ਆਪਣੀ ਮਿਹਨਤ ਨੂੰ ਇੱਦਾਂ ਹੀ ਜਾਰੀ ਰੱਖ ਸਕੇ ਅਤੇ ਆਪਣੇ ਮੁਲਕ ਦਾ, ਆਪਣੀ ਕੰਟਰੀ ਦਾ, ਆਪਣੇ ਦੇਸ਼, ਆਪਣੀ ਇਸ ਦੁਨੀਆ ਦਾ ਢਿੱਡ ਭਰਦਾ ਰਹੇ ਉਸ ਰੱਬ ਦੀ ਰਹਿਮਤ ਦੇ ਨਾਲ। ਕਿਉਂਕਿ ਅੰਨਦਾਤਾ ਜਿਹੜਾ ਹੈਗਾ ਉਹ ਤਾਂ ਰੱਬ ਹੀ ਆ, ਰੱਬ ਨੇ ਹੀ ਸਭ ਨੂੰ ਅੰਨ ਦੇਣਾ। ਅਤੇ ਲੇਕਿਨ ਜਿਹੜੀ ਮਿਹਨਤ ਕਰ ਰਿਹਾ, ਜਿਹਦੇ ਬੰਦੇ ਦੀ ਡਿਊਟੀ ਲਾਈ ਆ, ਉਹ ਕਿਸਾਨ ਆ, ਅਤੇ ਉਹਦੀ ਕਦਰ ਕਰੋ ਉਸ ਕਿਸਾਨ ਦੀ, ਜਿਸ ਬੰਦੇ ਦੀ ਡਿਊਟੀ ਲਾਈ ਆ ਰੱਬ ਨੇ, ਜਿਸ ਮਖਲੂਕ ਜਾਣੀ ਕਿ ਕਿਸਾਨ ਦੀ ਡਿਊਟੀ ਲਾਈ ਹੈ ਇਸ ਕੰਮ ਵਾਸਤੇ, ਉਹਦੀ ਕਦਰ ਕਰੋ ਕਿ ਤੁਹਾਨੂੰ ਉਗਾ ਕੇ ਦਿੰਦਾ ਘਰ ਬੈਠਿਆਂ ਨੂੰ। ਬੇਸ਼ੱਕ ਉਹਦੀ ਪੇ ਲੈਂਦਾ, ਉਹਦਾ ਸਾਰਾ ਕੁਛ ਕਰਦਾ, ਲੇਕਿਨ ਆਪਣੀ ਪੇ ਦੇ ਵਿੱਚ ਅਤੇ ਉਹਦੀ ਪੇ ਦੇ ਵਿੱਚ ਫਰਕ ਦੇਖੋ ਕਿੰਨਾ। ਉਹ ਆਪਣਾ ਪੂਰਾ 6 ਮਹੀਨੇ, ਤੁਸੀਂ ਇੱਕ ਦਿਨ ਦੀ ਦਿਹਾੜੀ ਲੈਂਦੇ ਹੋਵੋਗੇ, ਹਫ਼ਤਾ ਲੈਂਦੇ ਹੋਵੋਗੇ, ਜਾਂ ਫਿਰ ਮਹੀਨੇ ਬਾਅਦ ਆਪਣੀ ਸੈਲਰੀ ਲੈ ਲੈਂਦੇ ਹੋਵੋਗੇ, ਅਤੇ ਕਿਸਾਨ ਨੂੰ ਕੀ ਲੱਭਦਾ? ਕਿਸਾਨ ਨੂੰ 6 ਮਹੀਨੇ ਸਾਲ ਬਾਅਦ ਕੋਈ ਸ਼ੈ ਲੱਭਣੀ ਆ, ਉਹ ਵੀ ਉਹਦੇ ਉੱਤੇ ਕੋਈ ਨਹੀਂ ਉਹਨੂੰ ਭਰੋਸਾ ਕਿ ਇਹ ਸ਼ੈ ਚੰਗੀ ਲੱਗੂਗੀ, ਇਹ ਹੋਊਗੀ ਜਾਂ ਨਹੀਂ। ਇਹ ਰਿਸਕ ਦੇ ਉੱਤੇ ਆਪਣੇ ਅੱਲਾਹ ਨੂੰ ਯਾਦ ਕਰਕੇ, ਰੱਬ ਨੂੰ ਯਾਦ ਕਰਕੇ ਜ਼ਮੀਨ ਦੇ ਵਿੱਚ ਸਿੱਟ ਦਿੰਦਾ, ਅਤੇ ਰੱਬ ਵੀ ਉਹਨੂੰ ਉਗਾ ਦਿੰਦਾ। ਰੱਬ ਦਾ ਸ਼ੁਕਰ ਆ ਕਿ ਕਿਸਾਨ ਨੂੰ ਉਹਦਾ ਸਿਲਾ ਰੱਬ ਤਾਂ ਪੂਰਾ ਦੇ ਦਿੰਦਾ, ਫਸਲ ਉਹ ਖੜ੍ਹਦੀ ਆ। ਪਰ ਸਾਡੇ ਜਿਹੜੇ ਅੱਗੇ ਬਘਿਆੜ ਬੈਠੇ ਹੁੰਦੇ ਆ, ਕਹਿ ਲਓ ਕਿ ਆੜਤ ਸਿਸਟਮ ਜਾਈਏ, ਉਹ ਖਾਣ ਨੂੰ ਸ਼ੁਰੂ ਹੋ ਜਾਂਦੀ ਆ। ਬਾਕੀ ਜੇ ਆੜਤ ਸਿਸਟਮ ਵੀ ਨਾ ਹੋਵੇ, ਮੰਡੀਆਂ ਵੀ ਖਤਮ ਕਰ ਦਿੱਤੀਆਂ ਜਾਣ, ਫਿਰ ਕਿਸਾਨ ਆਪਣੀ ਫਸਲ ਵੇਚੂ ਕਿੱਥੇ? ਆਪਣੀ ਮਰਜ਼ੀ ਨਾਲ ਤਾਂ ਫਿਰ ਤਾਂ ਵੇਚਣ ਤੋਂ ਵੀ ਗਿਆ, ਕਿਉਂਕਿ ਜਿੱਦਾਂ ਹੁਣ ਰਿਲਾਇੰਸ ਲੈ ਕੇ ਆਉਂਦੇ ਗਏ ਚੜ੍ਹਦੇ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ, ਕਿ ਪ੍ਰਾਈਵੇਟ ਸੈਕਟਰ ਕਰ ਦੇਣਾ ਸਾਰੀ ਚੀਜ਼, ਥੋੜ੍ਹੀ ਦੇਰ ਉਹ ਚੀਜ਼ਾਂ ਮਹਿੰਗੀਆਂ ਲੈਣਗੇ, ਮੁੱਲ ਜ਼ਿਆਦਾ ਦੇਣਗੇ, ਕਿਸਾਨ ਉੱਧਰ ਨੂੰ ਉੱਠ ਜਾਣਗੇ, ਮੰਡੀਆਂ ਖਤਮ ਹੋ ਜਾਣਗੀਆਂ, ਮੁੜ ਕੇ ਉਹਨਾਂ ਨੇ ਲੈਣੇ ਆ ਹਰ ਚੀਜ਼ ਉਹਨਾਂ ਦੇ ਅੰਡਰ। ਜਿੱਦਾਂ ਜੀਓ ਸਿੰਮ ਦਾ ਸਾਰਾ ਸਿਸਟਮ ਹੋਇਆ, ਉਹੀ ਸਿਸਟਮ ਚੱਲਣਾ। ਅਤੇ ਇਸ ਕਰਕੇ ਜਿਹੜੀ ਚੀਜ਼ ਸਾਨੂੰ ਨਹੀਂ ਪਸੰਦ, ਯਾਨੀ ਕਿ ਕਿਸਾਨਾਂ ਫਾਰਮਰਾਂ ਨੂੰ ਨਹੀਂ ਪਸੰਦ, ਉਹ ਤੁਸੀਂ ਆਪਣੀ ਕੋਲ ਆਪਣੇ ਸੰਭਾਲ ਕੇ ਰੱਖੋ। ਸਾਨੂੰ ਨਹੀਂ ਚਾਹੀਦੀ ਹੈਗੀ, ਸਾਡੀ ਹੱਥ ਬੰਨ੍ਹ ਕੇ ਇੰਡੀਅਨ ਸਟੇਟ ਗੌਰਮੈਂਟ ਅੱਗੇ ਬੇਨਤੀ ਆ ਕਿ ਇਹੋ ਜਿਹੀਆਂ ਜਿਹੜੀਆਂ ਚਵਲ ਪੋਲੀਸੀਆਂ, ਉਹਨਾਂ ਨੂੰ ਆਪਣੇ ਕੋਲ ਹੀ ਰੱਖੇ, ਸੰਭਾਲ ਕੇ ਰੱਖੇ, ਅਤੇ ਸਾਨੂੰ ਆਪਣੇ ਕੰਮ ਕਰਨ ਦਾ ਖੁੱਲ੍ਹ ਕੇ ਮੌਕਾ ਦਿੱਤਾ ਜਾਵੇ। ਫਾਰਮਰ ਨੋ ਫਾਰਮਰ ਨੋ ਫੂਡ, ਕਿਸਾਨ ਏਕਤਾ ਜ਼ਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ, ਪੰਜਾਬ ਏਕਤਾ ਜ਼ਿੰਦਾਬਾਦ, ਨਾ ਚੜ੍ਹਦਾ ਨਾ ਲਹਿੰਦਾ, ਇੱਕੋ ਪੰਜਾਬ ਜ਼ਿੰਦਾਬਾਦ।